नमस्कार दोस्तों, मैं थोड़ा दोस्त मनु मोड़ तो जनरल साइंस के इनवायरमेंट टॉपिक की यह अपनी थर्ड क्लास है। इन तिना क्लासों में जो भी प्रीवियस एग्जाम क्वेश्चन बने से वह सारे इंक्लूड किए गए हैं। दोस्तों एक राय थोड़े तो लैनी सी, मैं इस वीडियो के एंड एक वीडियो का लिंक देवगा स्ट्रक्चर ऑफ एटमोसफेयर। दोस्तों वह वीडियो मैं पटवारी के एग्जाम रिलेटड बनाई से, तुम उस वीडियो में देखो अते मैनू दसो वह वीडियो किवें लगी है, क्योंकि मैं वह वीडियो ब्रीफली चैप्टर वाइज समझाई हुई है। मतलब एक चैप्टर स्ट्रक्चर ऑफ एटमोसफेयर जो भी इंपोर्टेंट ब्रीफली मैनशन किया हुआ है। एंड मैं सोच रहा सी अपा इस जॉब रिगार्डिंग ही उस टाइप दिया ब्रीफली पूरा चैप्टर तो एक बार समझावा, तो वीडियो के एंड जोड़े भी इंपोर्टेंट क्वेश्चन उस चैप्टर बनते हैं तो प्रोवाइड करवाव। ओके दोस्तों, एक बार वो वीडियो चैक करो, देखो जे समझो तो समझ च आती है तो आप नैक्सट पार्ट है जोड़ा एस जनरल साइंस का उस तरीके ही तुम्हें मैं प्रोवाइड करवा देंगे। ज़्यादा टाइम वेस्ट ना करते आप सीधा अज की क्लास से आने तो क्वेश्चन नंबर 31 की गल करिए, किस वातावरण प्रणाली में घां का खेत्र प्रदेश शामिल है? तो टेरेस्ट्रियल भूमंडल में कहते हैं, तो इस विच जो घां का खेत्र वधेरे देखने को मिलते हैं। क्वेश्चन नंबर 32 की गल करिए, कुदरती वातावरण का जिक्र है, जो कुदरती वातावरण होंगे उसका की मोटिव होंगे? तो जीवित जीव जंतुआ गैर जीवित वस्तुआ शामिल होंगी जिस भूमि में, उसनों कुदरती वातावरण आप कह दें। क्वेश्चन नंबर 33 की गल करिए, हेठ लिखा कि अपघटन है? दोस्तों अपघटन तो इतने की मतलब होंगे है, जिहड़ियां वस्तुआं कुछ टाइम बाद अपने आप ही खत्म हो जाएं उन्होंने आपां अपघटन वस्तुआं कह दें। तो इन्हां चारों ऑप्शनों विचों चमड़े की बैल्ट है, क्योंकि यह स्किन तो बनी होंगी है, तो करके ये कुछ सालों में अपने आप ही जे कि पई रहे तो जिवें मिट्टी में दबदी है तो अपने आप ये खत्म हो जाती है। बट चांदी की परत बिल्कुल नहीं होंगी, लोहे की किल भी नहीं होंगी, तो प्लास्टिक भी जिन्ना मर्जी तुम दब के रखो कितनी मर्जी सुट दो उमें का उमें ही तुम्हें मिलेगा, तो करके इसका सही आंसर है चमड़े की बैल्ट हो जाएगा इन ऑप्शन विचों। क्वेश्चन नंबर 34 की गल करिए, झीलों या छप्पड़ की सतह के तेजी नाल बढ़ रहे फैटोप्लैंकटन द्वारा पूरी परत को कवर कर लिया जाता है, तो इसको की मनिया जाता है? दोस्तों दोस्तों तुम्हें देखा होगा जो अपने पिंड छप्पड़ होंगे उससे हरी हरी घां जम जाती है, काई कहते हैं जिन्होंने आप उस प्रक्रिया को की कहते हैं? तो यूट्रोफिक्शन। सो यूट्रोफिक्शन क्रिया थ्रू यह जो भी ग्रीन ग्रीन घां या काई जम जम जाती है तो उस प्रक्रिया में यूट्रोफिक्शन क्रिया कहा जाता है, इसका यह रीज़न होंगे। दोस्तों क्वेश्चन नंबर 35 की गल करिए, दोस्तों यह प्रीवियस एग्जाम काफ़ी एग्जामों में यह क्वेश्चन देखने को मिले, तो करके इसको डट लो। क्वेश्चन की कहता है, भोपाल महाराष्ट्र का एक शहर है, उस विच गैस रिसाव होया सी जिस नाल काफ़ी जानी नुकसान होया सी, मतलब काफ़ी लोगों की जान गई सी जिहड़े भी काम करते सी उस फैक्टरी विच, तो उस गैस का नाम की सी? तो क्वेश्चन यह बनता है, भोपाल गैस रिसाव लई मुख प्रदूषित गैस कौन कि जिम्मेदार सी? तो मिथाइल आइसोसाइनाइट गैस का नाम सी। तो काफ़ी इंपोर्टेंट क्वेश्चन हो जाता दोस्तों, यह जरूर इसको नोट डाउन कर लियो। तो कोई भी जो तुम एग्जाम रिलेटड तैयारी कर रहे हो तो सिर्फ वीडियो में ना देखो, इसको नाल दी नाल नोटबुक उत्ते राइट डाउन करते रहो। ओके दोस्तों, क्वेश्चन नंबर 36 की गल करिए, इन्हां विचों किहड़ा प्रदूषण का कारण नहीं बनता? ये नीचे ऑप्शन दिए हुए हैं, पेट्रोल का जलना, सौर्य ऊर्जा की वरतों, रबड़ का जलना या ऑल ऑफ दीज? तो इस क्वेश्चन का आंसर तुम मैं वीडियो के कमेंट में लिख के दसोंगे कि सही आंसर इन कि कारण है जिहड़ा प्रदूषण का कारण नहीं बनते। क्वेश्चन नंबर 37 की गल करिए, दोस्तों सर्दियों के मौसम के दौरान जानवरों की अवस्था अवधि में की कहा जाता है? दोस्तों इतने अवस्था अवधि तो मतलब है कुछ जानवर यह होंगे ने जिहड़े कि सर्दियों का मौसम आता जो, तो वह पहले ही गर्मियों के टाइम दौरान अपना भोजन होंगे कलैक्ट करके कितने छुप जाते हैं, मतलब कि जो तक सर्दियाँ नहीं जाए उदों तक वह अपनी बिल चो या अपने जो भी घोंसला होंगे आलना होंगे उस विचों बाहर नहीं निकलते। तो इतने अवस्था की अवधि सर्दियों के मौसम प्रक्रिया में की नाम दिता जाता है? तो हाइबरनेशन इस प्रक्रिया में कहा जाता है। एंड सेम प्रोसैस दोस्तों कुछ जानवर गर्मियों भी करते हैं, मतलब जो सर्दियाँ होंगे तो वह अपना भोजन कलैक्ट करते हैं, तो जिमें ही गर्मियाँ आदि तो वह किसी कितने ना कि अपनी बिल च या घोंसले वह जानवर छुप जाते हैं, तो इस प्रक्रिया में दोस्तों एस्टिवेशन प्रक्रिया कहा जाता है। तो दोस्तों इसनों सिंपल तरीका इसको याद कर सर्दियाँ तो गर्मियाँ आप दो वर्ड्स चैक करने, जे इन दोनों कोई भी क्वेश्चन एग्जाम बन जाता है तो आप कन्फ्यूज हो जाते हैं कि इसका आंसर हाइबरनेशन होगा या एस्टिवेशन होगा। तो दोस्तों आप माइंड में रखना है, जे सर्दियाँ वर्ड आपको देखने को मिल जाता है सर्दियों तो आप
ਹਾਈਬਰਨੇਸ਼ਨ ਨੂੰ ਆਪਾਂ ਰੈਫਰੀਜਰੇਟਰ ਦਾ ਨਾਮ ਨਾਲ ਕਨਵਰਟ ਕਰ ਸਕਦੇ ਹਾਂ, ਮਤਲਬ ਆਪਣੇ ਮਾਈਂਡ ਵਿੱਚ ਰੱਖਣ ਵਾਸਤੇ ਹਾਈਬਰਨੇਸ਼ਨ ਨੂੰ ਆਪਾਂ ਰੈਫਰੀਜਰੇਟਰ ਯਾਨੀ ਆਪਣਾ ਫਰਿੱਜ ਹੁੰਦਾ ਉਹ ਸਰਦੀਆਂ ਮਤਲਬ ਕਿ ਠੰਡਾ ਰਹਿੰਦਾ ਹੈ ਤਾਂ ਸਰਦੀਆਂ ਦਾ ਆਪਾਂ ਨੂੰ ਨੋਰਮਲੀ ਇਹ ਵਰਡ ਯਾਦ ਆਜੂਗਾ, ਅਤੇ ਗਰਮੀਆਂ ਵਿੱਚ ਆਪਾਂ ਗਰਮੀ ਨੂੰ ਆਪਾਂ ਰਿਲੇਟ ਕਰ ਸਕਦੇ ਹਾਂ ਐਸਟੀਵੇਸ਼ਨ ਯਾਨੀ ਏਸੀ ਨਾਲ। ਇਹ ਸਿੰਪਲ ਤਰੀਕੇ ਹੁੰਦੇ ਨੇ ਦੋਸਤੋ, ਐਵੇਂ ਹੀ ਰਿਲੇਟ ਕਰਕੇ ਜੇ ਤੁਸੀਂ ਯਾਦ ਕਰੋਗੇ ਤਾਂ ਤੁਹਾਨੂੰ ਈਜ਼ੀਲੀ ਇਗਜ਼ਾਮ ਵਿੱਚ ਚਾਰ ਆਪਸ਼ਨਾਂ ਵਿੱਚੋਂ ਰਾਈਟ ਆਪਸ਼ਨ ਆਪਣੇ ਆਪ ਹੀ ਸਮਝ 'ਚ ਆ ਜਾਵੇਗਾ। ਓਕੇ ਦੋਸਤੋ, ਕੁਸ਼ਚਨ ਨੰਬਰ 39 ਦੀ ਗੱਲ ਕਰੀਏ, ਹਰੀ ਖਾਦ ਕਿੱਥੋਂ ਪ੍ਰਾਪਤ ਕੀਤੀ ਜਾਂਦੀ ਹੈ, ਤਾਂ ਇਸਦਾ ਆਂਸਰ ਹਰੇ ਫਲਦਾਰ ਪੌਦੇ ਦੇ ਅਪਘਟਨ ਤੋਂ ਹਰੀ ਖਾਦ ਪ੍ਰਾਪਤ ਕੀਤੀ ਜਾਂਦੀ ਹੈ। ਨੈਕਸਟ ਕੁਸ਼ਚਨ ਦੀ ਗੱਲ ਕਰੀਏ, ਇਹ ਕਿਸ ਦੀ ਵਰਤੋਂ ਜੈਵਿਕ ਨਿਯੰਤਰਣ ਦੇ ਤੌਰ 'ਤੇ ਨਹੀਂ ਵਰਤਿਆ ਜਾਂਦਾ, ਤਾਂ ਕੀਟਨਾਸ਼ਕਾਂ ਦੀ ਵਰਤੋਂ ਦੋਸਤੋ ਜੈਵਿਕ ਨਿਯੰਤਰਣ ਦੇ ਤੌਰ 'ਤੇ ਨਹੀਂ ਵਰਤਿਆ ਜਾਂਦਾ। ਅਤੇ ਨੈਕਸਟ ਇਸ ਤੋਂ ਬਾਅਦ 41 ਨੰਬਰ ਕੁਸ਼ਚਨ ਦੀ ਗੱਲ ਕਰੀਏ, ਖੇਤ ਦੀਆਂ ਫਸਲਾਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ। ਐਗਰੋਨੋਮੀ ਦੋਸਤੋ, ਜਦੋਂ ਖੇਤ ਦੀ ਫਸਲਾਂ ਦਾ ਅਧਿਐਨ ਹੁੰਦਾ ਹੈ ਤਾਂ ਉਸਨੂੰ ਐਗਰੋਮੈਨ ਯਾਨੀ ਸਟੱਡੀ ਨੂੰ, ਖੇਤ ਦੀ ਫਸਲਾਂ ਦੀ ਸਟੱਡੀ ਨੂੰ ਐਗਰੋਨੋਮੀ ਕਿਹਾ ਜਾਂਦਾ ਹੈ। ਕੁਸ਼ਚਨ ਨੰਬਰ 42 ਦੀ ਗੱਲ ਕਰੀਏ ਦੋਸਤੋ, ਟਿਸ਼ੂ ਕਲਚਰ ਦਾ ਸਹੀ ਵੇਰਵਾ ਕੀ ਹੈ, ਫਸਲਾਂ ਦਾ ਵਾਧਾ ਅਤੇ ਪ੍ਰਸਾਰ। ਕਿ ਕਿਸੇ ਵੀ ਪੌਦੇ ਵਿੱਚ ਸਿਰਫ ਟਿਸ਼ੂ ਹੁੰਦੇ ਨੇ ਜੋ ਇਨਕਰੀਜ਼ ਹੁੰਦੇ ਰਹਿੰਦੇ ਨੇ, ਟਿਸ਼ੂ 'ਤੇ ਹੀ ਨਿਰਭਰ ਕਰਦਾ। ਜੇ ਇਹਨਾਂ ਟਿਸ਼ੂਆਂ ਨੂੰ ਚੰਗਾ ਪਾਣੀ, ਚੰਗੀ ਖਾਦ, ਜੇ ਜਿੰਨੀ ਜ਼ਰੂਰਤ ਹੈ ਧੁੱਪ ਦੀ, ਉਹ ਸਾਰਾ ਕੁਝ ਮਿਲਦਾ ਰਹੇ ਤਾਂ ਟਿਸ਼ੂ ਇਨਕਰੀਜ਼ ਹੁੰਦੇ ਨੇ ਪਹਿਲੇ ਫਸਲਾਂ ਦੇ, ਅਤੇ ਫਿਰ ਫਸਲ ਵਿੱਚ ਵਾਧਾ ਹੁੰਦਾ ਅਤੇ ਪ੍ਰਸਾਰ ਹੁੰਦਾ। ਦੋਸਤੋ, ਕੁਸ਼ਚਨ ਨੰਬਰ 43 ਦੀ ਗੱਲ ਕਰੀਏ, ਜੈਵਿਕ ਮਿਸ਼ਰਣ ਦੁਆਰਾ ਸੂਖਮ ਜੀਵਨ ਦੁਆਰਾ ਅਲਕੋਹਲ ਦੀ ਉਤਪਾਦਨ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ। ਸੌਖੇ ਤਰੀਕੇ ਵਿੱਚ ਕੁਸ਼ਚਨ ਨੂੰ ਸਮਝੇ ਤਾਂ ਇਹ ਕੁਸ਼ਚਨ ਕਹਿਣਾ ਚਾਹੁੰਦਾ ਹੈ ਕਿ ਅਲਕੋਹਲ ਨੂੰ ਬਣਾਉਣ ਵਿੱਚ ਕਿਹੜੀ ਵਿਧੀ ਦਾ ਯੂਜ਼ ਕੀਤਾ ਜਾਂਦਾ ਹੈ, ਤਾਂ ਇਸ ਵਿਧੀ ਨੂੰ ਦੋਸਤੋ ਫਰਮੈਂਟੇਸ਼ਨ ਪ੍ਰਕਿਰਿਆ ਕਿਹਾ ਜਾਂਦਾ ਹੈ। ਫਰਮੈਂਟੇਸ਼ਨ ਪ੍ਰਕਿਰਿਆ ਵਿੱਚ ਸੂਖਮ ਜੀਵਾਂ ਦੀ ਮਦਦ ਨਾਲ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧਾਈ ਜਾਂਦੀ ਹੈ ਐਂਡ ਇਸੇ ਤਰ੍ਹਾਂ ਅਲਕੋਹਲ ਜਾਂ ਸ਼ਰਾਬ ਦਾ ਨਿਰਮਾਣ ਕੀਤਾ ਜਾਂਦਾ ਹੈ। ਕੁਸ਼ਚਨ ਨੰਬਰ 44 ਦੀ ਗੱਲ ਕਰੀਏ ਦੋਸਤੋ, ਬਾਇਓਡੀਜ਼ਲ ਜ਼ਿਆਦਾਤਰ ਡੈਸ਼ ਦੁਆਰਾ ਤਿਆਰ ਕੀਤਾ ਜਾਂਦਾ ਹੈ, ਤਾਂ U4BSC ਦੁਆਰਾ ਜ਼ਿਆਦਾਤਰ ਬਾਇਓਡੀਜ਼ਲ ਦਾ ਨਿਰਮਾਣ ਕੀਤਾ ਜਾਂਦਾ ਹੈ। ਨੈਕਸਟ ਕੁਸ਼ਚਨ ਦੀ ਗੱਲ ਕਰੀਏ, ਕੁਸ਼ਚਨ ਨੰਬਰ 45, ਬਾਇਓਡੀਜ਼ਲ ਬਣਾਉਣ ਲਈ ਕਿਹੜਾ ਪੌਦਾ ਜ਼ਿਆਦਾਤਰ ਵਰਤਿਆ ਜਾਂਦਾ ਹੈ, ਤਾਂ ਜਟਰੋਫਾ ਨਾਮਕ ਇੱਕ ਪੌਦਾ ਹੁੰਦਾ ਦੋਸਤੋ ਜੋ ਬਾਇਓਡੀਜ਼ਲ ਬਣਾਉਣ ਵਿੱਚ ਯੂਜ਼ ਕੀਤਾ ਜਾਂਦਾ ਹੈ। ਇੱਕ ਇਨਫੋਰਮੇਸ਼ਨ ਹੋਰ ਦੋਸਤੋ, ਜੇ ਤੁਸੀਂ ਪੋਲਟਰੀ ਕਲਚਰ ਆਫ ਇੰਡੀਆ ਐਂਡ ਪੰਜਾਬ ਅਤੇ ਜਨਰਲ ਸਾਇੰਸ ਦੇ ਇੰਪੋਰਟੈਂਟ ਕੁਸ਼ਚਨਾਂ ਦੀ ਜਿਹੜੇ ਪ੍ਰੀਵੀਅਸ ਐਗਜ਼ਾਮ ਵਿੱਚ ਕੁਸ਼ਚਨ ਆਏ ਸੀ ਉਹਨਾਂ ਦੀ PDF ਫਾਈਲ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਇਹ ਮੇਰਾ ਇੰਸਟਾਗ੍ਰਾਮ ID ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਤੁਸੀਂ ਉਹ ਬਾਏ ਕਰ ਸਕਦੇ ਹੋ। ਇਸ PDF ਫਾਈਲ ਵਿੱਚ ਜਿੰਨੇ ਵੀ 2016 ਤੋਂ ਬਾਅਦ ਪੰਜਾਬ ਗੌਰਮੈਂਟ ਦੇ ਐਗਜ਼ਾਮ ਹੋਏ ਨੇ ਉਹਨਾਂ ਦੇ ਰਿਲੇਟਡ ਕੁਸ਼ਚਨ ਇੰਕਲੂਡ ਕੀਤੇ ਗਏ ਨੇ ਜੋ ਇਸ ਵਾਰ ਵੀ ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਕਾਫੀ ਇੰਪੋਰਟੈਂਟ ਹੋਣ ਵਾਲੀ ਹੈ। ਕੁਸ਼ਚਨ ਨੰਬਰ 46 ਦੀ ਗੱਲ ਕਰੀਏ, ਇਸ ਜਾਨਵਰ ਨੂੰ ਕਿਸਾਨੀ ਮਿੱਤਰ ਕਿਹਾ ਜਾਂਦਾ ਹੈ, ਅਰਥਫੋਮ ਯਾਨੀ ਗੰਡੋਆ, ਸਭ ਨੂੰ ਪਤਾ ਇਹ ਕਿਸਾਨ ਦੇ ਮਿੱਤਰ ਹੁੰਦੇ ਨੇ। ਅਤੇ ਕੁਸ਼ਚਨ ਨੰਬਰ 47 ਦੀ ਗੱਲ ਕਰੀਏ, ਕਾਰਬਨ ਮੋਨੋਡਾਈਆਕਸਾਈਡ ਜ਼ਹਿਰ ਦੇ ਪ੍ਰਭਾਵ ਨੂੰ ਠੀਕ ਕਰਨ ਲਈ ਕੀ ਕੀਤਾ ਜਾਂਦਾ ਹੈ। ਦੋਸਤੋ, ਜੋ ਵੀ ਪ੍ਰਭਾਵਿਤ ਵਿਅਕਤੀ ਹੁੰਦਾ ਹੈ ਜਿਹਨੇ ਕਾਰਬਨ ਮੋਨੋਡਾਈਆਕਸਾਈਡ ਛੱਕਦਾ ਹੈ ਤਾਂ ਉਸਨੂੰ ਤਾਜ਼ਾ ਆਕਸੀਜਨ ਦੇ ਸਾਹਮਣੇ ਜਾਂ ਉਸਦੇ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਵਧਾਉਣ ਨਾਲ ਤਾਂ ਉਸਦਾ ਪ੍ਰਭਾਵ ਘੱਟ ਹੋ ਜਾਂਦਾ ਇਸ ਜ਼ਹਿਰ ਦਾ। ਕੁਸ਼ਚਨ ਨੰਬਰ 48 ਦੀ ਗੱਲ ਕਰੀਏ, ਜੀਵ ਨਿਮਨੀਕਰਨ ਫਜੂਲ ਨੂੰ ਕਿਸ ਦੀ ਮਦਦ ਨਾਲ ਆਮ ਤੌਰ 'ਤੇ ਲਾਭਦਾਇਕ ਪਦਾਰਥਾਂ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ, ਅਤੇ ਇਸਦਾ ਆਂਸਰ ਦੱਸੋ ਬੈਕਟੀਰੀਆ ਦੀ ਮਦਦ ਨਾਲ ਜੋ ਫਾਲਤੂ ਦੇ ਫੋਕੜ ਪਦਾਰਥ ਹੁੰਦੇ ਨੇ ਜੀਵ ਨਿਮਨੀਕਰਨ ਵਿੱਚ ਉਹਨਾਂ ਨੂੰ ਲਾਭਦਾਇਕ ਪਦਾਰਥਾਂ ਵਿੱਚ ਕਨਵਰਟ ਕੀਤਾ ਜਾਂਦਾ ਹੈ। ਕੁਸ਼ਚਨ ਨੰਬਰ 49 ਦੀ ਗੱਲ ਕਰੀਏ, ਪੱਥਰੀ ਦਾ ਕੈਂਸਰ ਯਾਨੀ ਸਟੋਨ ਕੈਂਸਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸਦਾ ਰੀਜ਼ਨ ਕੀ ਹੈ, ਕਿਉਂ ਹੁੰਦਾ ਹੈ? ਉਸ ਤੇਜ਼ਾਬੀ ਮੀਂਹ ਯਾਨੀ ਐਸਿਡ ਰੇਨ ਦੇ ਕਾਰਨ ਜਦੋਂ ਸਕਿਨ 'ਤੇ ਪੈਂਦਾ ਹੈ ਤਾਂ ਸਕਿਨ ਉੱਤੇ ਪੱਥਰੀ ਕੈਂਸਰ ਜਾਂ ਸਟੋਨ ਕੈਂਸਰ ਬਣ ਜਾਂਦਾ ਹੈ। ਕੁਸ਼ਚਨ ਨੰਬਰ 50 ਦੀ ਗੱਲ ਕਰੀਏ, ਹੇਠ ਲਿਖਿਆਂ ਵਿੱਚੋਂ ਕਿਹੜੇ ਜੀਵ ਨਿਮਨੀਕਰਨ ਹਨ? ਆਪਸ਼ਨ ਏ ਕਾਗਜ਼, DDT, ਐਲੂਮੀਨੀਅਮ ਅਤੇ ਪਲਾਸਟਿਕ, ਤਾਂ ਇਸਦਾ ਸਹੀ ਆਂਸਰ ਹੋਵੇਗਾ ਦੋਸਤੋ ਕਾਗਜ਼। 51 ਨੰਬਰ ਕੁਸ਼ਚਨ ਦੀ ਗੱਲ ਕਰੀਏ, DDT ਕਿਸ ਦੁਆਰਾ ਖੋਜੀ ਗਈ ਸੀ? ਦੋਸਤੋ ਪੌਲ ਮਿਲਰ ਨਾਮ ਸੀ ਉਸ ਸਾਇੰਟਿਸਟ ਦਾ ਜਿਹਨੇ DDT ਦੀ ਖੋਜ ਕੀਤੀ ਸੀ, ਪਰ 2018 ਤੋਂ ਬਾਅਦ DDT ਇੰਡੀਆ ਵਿੱਚ ਬੈਨ ਹੋ ਚੁੱਕੀ ਹੈ। ਐਂਡ ਕੁਸ਼ਚਨ ਨੰਬਰ 52 ਦੀ ਗੱਲ ਕਰੀਏ, ਕੈਡੀਅਮ ਪ੍ਰਦੂਸ਼ਣ ਕਿਸ ਬਿਮਾਰੀ ਨਾਲ ਸੰਬੰਧਿਤ ਹੈ? ਤਾਂ ਇਟਾਈ ਨਾਮਕ ਬਿਮਾਰੀ ਦਾ ਕਾਰਨ ਬਣਦੀ ਹੈ। ਜਦੋਂ ਕੈਡੀਅਮ ਥਰੂ ਪ੍ਰਦੂਸ਼ਣ ਹੁੰਦਾ ਹੈ ਤਾਂ ਉਸ ਕਾਰਨ ਇਟਾਈ ਦੋਸਤੋ ਇਹ ਬਿਮਾਰੀ ਦਾ ਨਾਮ ਹੈ, ਤਾਂ ਯਾਦ ਰੱਖਣਾ ਕਾਫੀ ਇੰਪੋਰਟੈਂਟ ਕੁਸ਼ਚਨ ਹੋ ਜਾਂਦਾ ਇਹ। ਕੁਸ਼ਚਨ ਨੰਬਰ 53 ਦੀ ਗੱਲ ਕਰੀਏ, ਪਾਰਾ ਯਾਨੀ ਮਰਕਰੀ ਕਿਸ ਬਿਮਾਰੀ ਨਾਲ ਸੰਬੰਧਿਤ ਹੈ? ਮਤਲਬ ਪਾਰਾ ਜਾਂ ਮਰਕਰੀ ਦੇ ਕਾਰਨ ਮਿਨੀਮਾਟਾ ਨਾਮਕ ਬਿਮਾਰੀ ਇਨਸਾਨ ਨੂੰ ਹੋ ਜਾਂਦੀ ਹੈ। ਉਹ ਦੋਸਤੋ ਇਹ ਸੀ ਆਪਣੇ ਕੁਝ ਪ੍ਰੀਵੀਅਸ ਐਗਜ਼ਾਮ ਵਿੱਚ ਪੁੱਛੋ ਇੰਪੋਰਟੈਂਟ ਕੁਸ਼ਚਨ ਜੋ ਆਪਾਂ ਈਜ਼ੀਲੀ ਅੱਜ ਦੀ ਵੀਡੀਓ ਵਿੱਚ ਸਾਰੇ ਕਵਰ ਕਰ ਲਏ ਨੇ।
ਹੁਣ ਆਪਾਂ ਨੈਕਸਟ ਜਿਹੜਾ ਜਰਨਲ ਸਾਇੰਸ ਦਾ ਚੈਪਟਰ ਵਾਈਜ਼ ਡੇਲੀ ਕਲਾਸ ਤੁਹਾਨੂੰ ਮੈਂ ਰਾਤ ਨੂੰ 9 ਵਜੇ ਇੱਕ ਵੀਡੀਓ ਅਪਲੋਡ ਕਰਿਆ ਕਰਾਂਗਾ, ਜਿਸ ਵਿੱਚ ਪੂਰਾ ਚੈਪਟਰ ਬਰੀਫਲੀ ਸਮਝਾਇਆ ਹੋਵੇਗਾ ਅਤੇ ਵੀਡੀਓ ਦੇ ਐਂਡ ਵਿੱਚ ਕੁਝ ਇੰਪੋਰਟੈਂਟ ਕੁਐਸਚਨਸ ਇੰਕਲੂਡ ਕੀਤੇ ਹੋਣਗੇ ਐਮ ਸੀ ਕਿਊ ਟਾਈਪ। ਐਂਡ ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮ ਤੋਂ ਕਮ 150 ਲਾਈਕ ਇਸ ਵੀਡੀਓ 'ਤੇ ਆਉਣੇ ਚਾਹੀਦੇ ਨੇ। ਤਾਂ ਅੱਜ ਦੀ ਵੀਡੀਓ 'ਤੇ ਮੈਂ 150 ਲਾਈਕ ਟਾਰਗੇਟ ਕਰਦਾ। ਜੇ ਤੁਸੀਂ 150 ਲਾਈਕ ਦੇ ਦਿੰਦੇ ਹੋ ਤਾਂ ਮੈਂ ਸਮਝਾਂਗਾ ਕਿ ਹਾਂ ਇਹ ਵੀਡੀਓ ਬਹੁਤ ਬੈਨੀਫਿਸ਼ਲ ਰਹੀ ਹੈ ਤੁਹਾਡੇ ਲਈ। ਐਂਡ ਇਸ ਤੋਂ ਇਲਾਵਾ ਲਾਈਕ ਦੇ ਨਾਲ ਨਾਲ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਵਿੱਚ ਮੈਨੂੰ ਦੱਸ ਦਿਓ ਕਿ ਆਪਾਂ ਕੱਲ੍ਹ ਨੂੰ ਬਰੀਫਲੀ ਵੀਡੀਓ ਸਟਾਰਟ ਕਰੀਏ ਜਾਂ MCQ ਹੀ ਚੱਲਣ ਦੀ ਹੈ।